नमस्कार सत श्री अकाल। अज आपां गल करांगे खांसी ते खंघ ते कफ ते जिहड़ी कफ हुंदी है उसे नूं ही खंघ कहा जांदा ते खंघ नूं ही कफ कहा जांदा है। आयुर्वैद के अकॉर्डिंग कफ दे विच 28 तरह के रोग आउंदे हन ते उहदे बारे डिस्कस कदे फिर लम्मी करांगे। ते मौसम बदलने नाल जिहड़े मुढ़ले रोग आउंदे आ जिवें सर्दी लग जानी आ, खंघ लग जानी आ, जुकाम लग जाना ते गल दे विच खराबी हो, खारिश होनी है, गल दे विच दर्द होना है ते जां बुखार हो जाना, ये आम ही सर्दी के मुढ़ले रोग आ। उहदों ठीक करन वास्ते आपां कफ सिरप की वरतों करते हैं। ते सब तो मुढ़ली आपां गल करांगे भी खंघ बारे। तां खंघ तकरीबन भी आपां नूं क्यों हो जाती है ਉਹਦੇ ਬਾਰੇ सब तो पहला गल करांगे। खंघ ਦੇ ਹੋਣ ਦੇ ਕਾਰਨ ਜਿਵੇਂ ਡਸਟ, ਧੂੜ ਮਿੱਟੀ ਆਪਾਂ ਕਹਿ ਸਕਦੇ ਹਾਂ, ਪੋਲਿਊਸ਼ਨ ਕਹਿ ਸਕਦੇ ਹਾਂ, ਉਹ ਤੋਂ ਖੰਘ ਹੋ ਜਾਂਦੀ ਹੈ ਆਪਾਂ ਨੂੰ। ਅਲਰਜਿਕ ਰਿਐਕਸ਼ਨ ਕਾਰਨ ਵੀ ਆਪਾਂ ਨੂੰ ਖੰਘ ਹੋ ਜਾਂਦੀ ਹੈ ਤੇ ਅਸਥਮੇ ਵਾਲੇ ਪੇਸ਼ੈਂਟਾਂ ਨੂੰ ਆਮ ਹੀ ਨਾਰਮਲੀ ਗੱਲ ਆ ਵੀ ਖੰਘ ਹੁੰਦੀ ਹੈ। ਕਈਆਂ ਨੂੰ ਪੇਟ ਤੋਂ ਵੀ ਖੰਘ ਹੋ ਜਾਂਦੀ ਹੈ ਤੇ ਕਈਆਂ ਨੂੰ ਲੰਗਸ ਕੈਂਸਰ ਕਾਰਨ ਖੰਘ ਹੋ ਜਾਂਦੀ ਹੈ। ਕਰੋਨੇ ਦੇ ਪੇਸ਼ੈਂਟਾਂ ਨੂੰ ਆਮ ਹੀ ਖੰਘ ਹੋ ਜਾਂਦੀ ਹੈ। ਤੇ ਖੰਘ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਹੁਣ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਖੰਘ ਹਮੇਸ਼ਾ ਦੋ ਤਰ੍ਹਾਂ ਦੀ ਹੁੰਦੀ ਹੈ, ਸੁੱਕੀ ਖਾਂਸੀ, ਸੁੱਕੀ ਖੰਘ ਤੇ ਗਿੱਲੀ ਖਾਂਸੀ ਤੇ ਗਿੱਲੀ ਖੰਘ। ਜਿਹੜੀ ਸੁੱਕੀ ਖੰਘ ਆ ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਤੁਹਾਨੂੰ ਬਲਗਮ ਤੇ ਰੇਸ਼ਾ ਨਹੀਂ ਆਉਂਦਾ ਤੇ ਸੁੱਕੀ ਖਾਂਸੀ ਹਰ ਵਕਤ ਰਹਿੰਦੀ ਹੈ। ਜਿਹੜੀ ਗਿੱਲੀ ਖੰਘ ਹੁੰਦੀ ਹੈ ਇਹਦੇ ਵਿੱਚ ਤੁਹਾਨੂੰ ਬਲਗਮ ਆਉਂਦੀ ਹੈ, ਉਹ ਬਲਗਮ ਹਰੀ ਹੋ ਸਕਦੀ ਹੈ, ਉਹ ਬਲਗਮ ਸਫੇਦ ਹੋ ਸਕਦੀ ਹੈ, ਉਹ ਬਲਗਮ ਪੀਲੀ ਹੋ ਸਕਦੀ ਹੈ। ਤੁਹਾਨੂੰ ਬਲਗਮ ਆਉਂਦੀ ਆ ਉਹਨੂੰ ਗਿੱਲੀ ਖਾਂਸੀ ਕਿਹਾ ਜਾਂਦਾ ਹੈ। ਹੁਣ ਜਿਹੜੀਆਂ ਇਹ ਦੋਨੇ ਖਾਂਸੀਆਂ ਇਹ ਵੀ ਦੋ ਤਰ੍ਹਾਂ ਦੀਆਂ ਹੁੰਦੀਆਂ। ਜਿਵੇਂ ਜਿਹੜੀ ਸੁੱਕੀ ਖਾਂਸੀ ਆ ਇਹ ਜੇ ਵੀ 7 ਡੇ ਦੇ ਅੰਦਰ ਕਵਰ ਹੋ ਜਾਂਦੀ ਆ ਤਾਂ ਉਹਨੂੰ ਨਾਰਮਲ ਖਾਂਸੀ ਕਿਹਾ ਜਾਂਦਾ। ਤੇ ਜੇ ਇਹ 7 ਡੇ ਤੋਂ ਉੱਪਰ ਚਲੀ ਜਾਂਦੀ ਆ, ਮੰਨ ਲਓ ਵੀ ਪਰ ਮੰਥ ਚਲੀ ਜਾਂਦੀ ਆ, ਤਾਂ ਇਹਨੂੰ ਆਪਾਂ ਕਰੋਨਿਕ ਖਾਂਸੀ ਕਹਾਂਗੇ। ਇਸੇ ਤਰ੍ਹਾਂ ਹੀ ਗਿੱਲੀ ਖੰਘ ਨੂੰ ਵੀ ਜੇ ਨਾਰਮਲ ਆਪਾਂ 7 ਤੋਂ 10 ਡੇਜ਼ ਠੀਕ ਹੋ ਜਾਂਦੀ ਆ ਤਾਂ ਉਹ ਨਾਰਮਲ ਆ, ਤੇ ਜੇ ਉਹਨੂੰ ਟਾਈਮ ਲੱਗਦਾ ਤਾਂ ਉਹ ਆਪਣੀ ਕਰੋਨਿਕ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਤਾਂ ਉਹਦੇ ਵਾਸਤੇ ਆਪਾਂ ਨੂੰ ਅੱਗੇ ਬੈਸਟ ਮੈਡੀਸਨ ਜਾਂ ਹੋਰ ਮੈਡੀਸਨ ਦੀ ਜ਼ਰੂਰਤ ਪੈਂਦੀ ਹੈ। ਤੇ ਆਪਾਂ ਗੱਲ ਕਰਾਂਗੇ ਅੱਜ ਕਫ ਸਿਰਪ ਬਾਰੇ। ਹਮੇਸ਼ਾ ਹੈਲਥ ਕੇਅਰ ਦਾ ਕਫ ਸਿਰਪ ਹੀ ਕਿਉਂ ਜ਼ਰੂਰੀ ਹੈ। ਹਮੇਸ਼ਾ ਹੈਲਥ ਕੇਅਰ ਦਾ ਕਫ ਸਿਰਪ, ਉਹਦਾ ਨਾਂ ਹੈਗਾ ਕਫ ਟਵੀਕ। ਕਫ ਟਵੀਕ ਦੂਜੀਆਂ ਦਵਾਈਆਂ ਨੂੰ ਕਿਉਂ ਜ਼ਿਆਦਾ ਭੈਣਾ, ਕਿਉਂ ਵਧੀਆ, ਡਾਕਟਰ ਇਹਦੀ ਵਰਤੋਂ ਕਿਉਂ ਕਰਨ, ਇਸ ਬਾਰੇ ਜ਼ਰੂਰ ਸਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਆਯੁਰਵੈਦਿਕ ਟੌਨਿਕ ਹੈ। ਇਹ ਸੁੱਕੀ ਖੰਘ ਤੇ ਵੀ ਕੰਮ ਕਰਦਾ ਤੇ ਗਿੱਲੀ ਖੰਘ ਤੇ ਵੀ ਕੰਮ ਕਰਦਾ। ਕਈ ਤਰ੍ਹਾਂ ਕੀ ਹੁੰਦਾ ਵੀ ਆਪਾਂ ਨੂੰ ਕਫ ਸਿਰਪ ਯੂਜ਼ ਆਪਣਾ ਵਰਤੋਂ ਕਰਨੀ ਹੁੰਦੀ ਆ, ਉਹ ਆਪਾਂ ਸਹੀ ਸਿਲੈਕਟ ਨਹੀਂ ਕਰ ਪਾਉਂਦੇ। ਤਾਂ ਕਈ ਵਾਰੀ ਕਫ ਸਿਰਪ ਸੁੱਕੀ ਖਾਂਸੀ ਵਾਸਤੇ ਹੁੰਦਾ ਤੇ ਆਪਾਂ ਨੂੰ ਬਲਗਮ ਵਾਲੀ ਖਾਂਸੀ ਹੁੰਦੀ ਆ ਤਾਂ ਆਪਾਂ ਗਲਤ ਕਫ ਸਿਰਪ ਲੈ ਲੈਂਦੇ ਹਾਂ। ਇੱਥੇ ਬੈਨੀਫਿਟ ਸਭ ਤੋਂ ਬੈਟਰ ਇਸ ਗੱਲ ਦਾ ਵੀ ਸਭ ਤੋਂ ਬੈਸਟ ਪੁਆਇੰਟ ਹੈ ਵੀ ਦੋਨੇ ਸੁੱਕੀ ਖੰਘ ਤੇ ਵੀ ਕੰਮ ਕਰਦਾ ਤੇ ਗਿੱਲੀ ਖੰਘ ਤੇ ਵੀ ਕੰਮ ਕਰਦਾ, ਤਾਂ ਕਰਕੇ ਤੁਹਾਨੂੰ ਇੱਥੇ ਸਿਲੈਕਟ ਕਰਨ ਦੇ ਵਿੱਚ ਕੋਈ ਮੁਸ਼ਕਿਲ ਨਹੀਂ ਆਉਂਦੀ। ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਵੀ ਇਹ ਆਯੁਰਵੈਦਿਕ ਕਫ ਸਿਰਪ ਹੋਣ ਕਾਰਨ ਵੀ ਤੁਹਾਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਦਿੰਦਾ। ਬਹੁਤ ਸਾਰੀਆਂ ਜਿਹੜੀਆਂ ਐਲੋਪੈਥੀ ਦੇ ਵਿੱਚ ਕਫ ਸਿਰਪ ਆਉਂਦੇ ਆ ਉਹਨਾਂ ਦੇ ਬਹੁਤ ਸਾਰੇ ਸਾਈਡ ਇਫੈਕਟ ਹੈਗੇ ਆ, ਜਿਹੜੇ ਕਿ ਗੂਗਲ ਤੇ ਆਮ ਹੀ ਦੱਸੇ ਹੋਏ ਆ। ਤੁਸੀਂ ਉਹਨੇ ਜਿਹੜੇ ਸਾਲਟ ਆ ਉਹਨੂੰ ਸਰਚ ਕਰਕੇ ਤੁਸੀਂ ਸਟੱਡੀ ਕਰ ਸਕਦੇ ਹੋ। ਉਹਨਾਂ ਦੇ ਸਾਈਡ ਇਫੈਕਟ ਵਿੱਚ ਕੀ ਹੁੰਦਾ, ਜਿਵੇਂ ਲਿਵਰ ਪ੍ਰੋਬਲਮ ਆ ਜਾਂਦੀ ਹੈ, ਕਿਡਨੀ ਪ੍ਰੋਬਲਮ ਆ ਜਾਂਦੀ ਹੈ, ਤਾਂ ਇਨਕਰੀਜ਼ ਹਾਰਟ ਬੀਟ ਹੋ ਜਾਂਦੀ ਆ, ਵੀ ਹਾਰਟ ਬੀਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਕਈ ਵਾਰੀ ਟਿਊਮਰ ਹੋਣ ਦੇ ਚਾਂਸ ਹੀ ਵੱਧ ਜਾਂਦੇ ਆ। ਕਈ ਵਾਰੀ ਬੱਚੇ ਨੂੰ ਵੱਧ ਡੋਜ਼ ਦਿੱਤੀ ਜਾਂਦੀ ਤਾਂ ਬੱਚਾ ਕੰਬਣ ਲੱਗ ਜਾਂਦਾ। ਤਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਹਮੇਸ਼ਾ ਹੈਲਥ ਕੇਅਰ ਦੇ ਕਫ ਸਿਰਪ ਨੂੰ ਦੂਜਿਆਂ ਨਾਲੋਂ ਵੱਖ ਕਰਦੀਆਂ। ਤਾਂ ਜਿਹੜੀ ਇਹਦੀ ਕੁਆਲਿਟੀ ਆ ਉਹ ਬਹੁਤ ਜ਼ਿਆਦਾ ਸੁਪੀਰੀਅਰ ਆ। ਇਹਦੇ ਵਿੱਚ ਜਿਹੜੇ ਕੰਟੇਨ ਪਏ ਵੇ ਆ ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦੇ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਕੰਟੇਨ ਅਡੂਸਾ, ਪਿੱਪਰ, ਸੌਂਠ, ਮਲੱਠੀ, ਤੁਲਸੀ, ਦਾਲਚੀਨੀ, ਗਲੋ, ਅੰਜੀਰ, ਪੁਦੀਨੇ ਦੇ ਫੁੱਲ ਤੇ ਕਪੂਰ ਪਾਇਆ ਵਾ। ਹੁਣ ਇਹ ਜਿਹੜਾ ਹੈਗਾ ਟੋਟਲੀ ਹੀ ਬੈਸਟ ਇਨਗਰੀਡੀਐਂਟ ਆਯੁਰਵੈਦ ਦੇ, ਜਿਹੜੇ ਕਿ ਸਾਡੀ ਸੁੱਕੀ ਅਤੇ ਗਿੱਲੀ ਖੰਘ ਨੂੰ ਠੀਕ ਕਰਨ ਦੇ ਵਿੱਚ ਸਭ ਤੋਂ ਬੈਸਟ ਹੈਗੇ ਆ। ਤੇ ਦੂਸਰਾ ਇਹਨੂੰ ਲੈਣ ਦਾ ਕਾਰਨ ਇਹ ਹੈ ਵੀ ਡਾਕਟਰ ਇਹਨੂੰ ਵਧੀਆ ਤਾਂ ਵਰਤ ਸਕਦੇ ਆ ਕਿਉਂਕਿ ਇਹ 1 ਸਾਲ ਦੇ ਬੱਚੇ ਨੂੰ ਵੀ ਦੇ ਸਕਦੇ ਆ। ਕੰਪਨੀ ਰეკਮੈਂਡ ਕਰਦੀ ਹੈ ਵੀ ਤੁਸੀਂ 1 ਸਾਲ ਦੇ ਬੱਚੇ ਨੂੰ ਦੇ ਸਕਦੇ ਆ, ਬਟ ਵੀ ਅਸੀਂ ਫਿਰ ਵੀ ਮਾਰਕੀਟ ਦੇ ਵਿੱਚ 2 ਸਾਲ ਤੋਂ ਉੱਪਰ ਬੱਚੇ ਨੂੰ ਦੇ ਰਹੇ ਹਾਂ। ਵੀ 2 ਸਾਲ ਦੇ ਉੱਪਰਲੇ ਬੱਚੇ ਨੂੰ ਅਸੀਂ ਇਸ ਸਿਰਪ ਦੀ ਵਰਤੋਂ ਕਰਾ ਰਹੇ ਹਾਂ। ਹੁਣ ਗੱਲ ਕਰਕੇ ਵੀ ਡੋਜ਼ ਕਿੰਨੀ ਦੇ ਸਕਦੇ ਹਾਂ ਆਪਾਂ। ਡੋਜ਼ ਦੀ ਗੱਲ ਕਰਕੇ ਤਾਂ ਜਿਹੜੇ ਜਿਵੇਂ ਬੱਚਾ 4 ਸਾਲ ਦਾ ਬੱਚਾ ਹੈਗਾ ਤਾਂ ਉਹਨੂੰ 1 ਸਪੂਨ ਜਿਹੜਾ ਆਪਾਂ 3 ਟਾਈਮ ਦੇ ਸਕਦੇ ਹਾਂ, 1 ਚਮਚਾ 3 ਟਾਈਮ ਦੇ ਸਕਦੇ ਹਾਂ। 5 ਸਾਲ ਤੋਂ ਉੱਪਰ ਬੱਚੇ ਨੂੰ ਆਪਾਂ 2 ਚਮਚੇ 3 ਟਾਈਮ ਦੇ ਸਕਦੇ ਹਾਂ।
ਤੇ ਜੇ ਜ਼ਰੂਰਤ ਪਵੇ ਤਾਂ 4 ਟਾਈਮ ਵੀ, ਜੇ ਖੰਘ ਜ਼ਿਆਦਾ ਹੈ ਤਾਂ 4 ਟਾਈਮ ਵੀ ਦਿੱਤਾ ਜਾਂਦਾ। ਹੁਣ ਕੀ ਆ ਵੀ ਸਭ ਤੋਂ ਵੱਡੀ ਗਲਤੀ ਆਪਾਂ ਕੀ ਕਰਦੇ ਆ, ਇਹਨੂੰ ਲੈਣ ਦਾ ਤਰੀਕਾ ਹਮੇਸ਼ਾ ਹੀ ਗਲਤ ਹੁੰਦਾ ਹੈ। ਤਾਂ ਮੇਰੀ ਬੇਨਤੀ ਹੈ ਜਿੰਨੇ ਵੀ ਮੇਰੇ ਵੀਡੀਓ ਦੇਖਦੇ ਆ ਤਾਂ ਵੀਡੀਓ ਸਾਰੀ ਜ਼ਰੂਰ ਸੁਣਨ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਸਾਡਾ ਹੌਸਲਾ ਵਧਾਉਣ ਤਾਂ ਤੁਹਾਡੇ ਵਾਸਤੇ ਅਸੀਂ ਵਧੀਆ ਵੀਡੀਓ ਲੈ ਕੇ ਆਈਏ। ਹੁਣ ਗੱਲ ਕਰਦੇ ਹਾਂ ਵੀ ਕਫ ਸਿਰਪ ਨੂੰ ਵਰਤੋਂ ਕਰਨ ਦੇ ਵਿੱਚ ਹਮੇਸ਼ਾ ਹੀ ਗਲਤੀ ਕਿੱਥੇ ਹੋ ਜਾਂਦੀ ਹੈ। ਗਲਤੀ ਇਉਂ ਇਸ ਤਰ੍ਹਾਂ ਹੋ ਜਾਂਦੀ ਹੈ ਵੀ ਜਦੋਂ ਆਪਾਂ ਕਫ ਸਿਰਪ ਲੈਣਾ ਉਹਦੀ ਵਰਤੋਂ ਕਦੋਂ ਕਰਨੀ ਹੈ। ਹਮੇਸ਼ਾ ਜਿਹੜਾ ਕਫ ਸਿਰਪ ਆ ਉਹ ਖਾਣੇ ਤੋਂ ਬਾਅਦ ਦੇ ਵਿੱਚ ਹੀ ਲਿਆ ਜਾਂਦਾ। ਖਾਣੇ ਤੋਂ ਕਿੰਨਾ ਚਿਰ ਬਾਅਦ ਲੈਣਾ, ਖਾਣੇ ਤੋਂ ਅੱਧਾ ਘੰਟਾ ਬਾਅਦ ਦੇ ਵਿੱਚ ਕਫ ਸਿਰਪ ਦੀ ਵਰਤੋਂ ਹੁੰਦੀ ਹੈ। ਤੇ ਜਦੋਂ ਕਫ ਸਿਰਪ ਆਪਾਂ ਲੈ ਲਿਆ, ਹੁਣ ਮੰਨ ਲਓ ਜੇ ਤੁਹਾਨੂੰ ਬਲਗਮ ਵਾਲੀ ਖਾਂਸੀ ਆ ਤਾਂ ਕਫ ਸਿਰਪ ਤੁਸੀਂ ਗਰਮ ਪਾਣੀ ਦੇ ਨਾਲ ਲਓ। ਜੇ ਤੁਹਾਨੂੰ ਸੁੱਕੀ ਖਾਂਸੀ ਆ ਤਾਂ ਕਫ ਸਿਰਪ ਤੁਸੀਂ ਨਾਰਮਲ ਪਾਣੀ ਦੇ ਨਾਲ ਵਰਤੋਂ ਕਰੋ। ਕਫ ਸਿਰਪ ਜਿਹੜਾ ਹੈਗਾ ਉਹਨੂੰ ਤੁਸੀਂ ਨਾਰਮਲ ਪਾਣੀ ਦੇ ਨਾਲ ਵਰਤੋਂ ਕਰੋ। ਤੇ ਦੂਸਰੀ ਸਭ ਤੋਂ ਵੱਡੀ ਗੱਲ ਹੈ ਵੀ ਖਾਣੇ ਤੋਂ ਅੱਧਾ ਘੰਟਾ ਬਾਅਦ ਦੇ ਵਿੱਚ ਹੀ ਕਫ ਸਿਰਪ ਲੈਣਾ ਚਾਹੀਦਾ ਹਮੇਸ਼ਾ। ਤੇ ਸਭ ਤੋਂ ਧਿਆਨ ਵਾਲੀ ਗੱਲ ਇਹ ਹੈਗੀ ਹੈ ਵੀ ਜਦੋਂ ਕਫ ਸਿਰਪ ਤੁਸੀਂ ਵਰਤੋਂ ਕਰ ਲਈ, ਉੱਪਰ ਦੀ ਕੁਝ ਵੀ ਨਾ ਖਾਵੋ। ਕਿੰਨਾ ਚਿਰ ਨਹੀਂ ਖਾਣਾ ਚਾਹੀਦਾ, ਘੱਟੋ ਘੱਟ 30 ਮਿੰਟ, 20 ਤੋਂ ਲੈ ਕੇ 30 ਮਿੰਟ ਤੁਸੀਂ ਕੁਝ ਨਾ ਖਾਓ। ਕਿਉਂਕਿ ਜਿਹੜਾ ਕਫ ਸਿਰਪ ਹੈ ਹਮੇਸ਼ਾ ਹੈਲਥ ਕੇਅਰ ਦਾ, ਇਹਨੇ ਗਲ ਦੇ ਵਿੱਚ ਇੱਕ ਲੇਅਰ ਬਣਾਉਣੀ ਹੁੰਦੀ ਹੈ ਆਪਦੀ ਛਾਤੀ ਤੱਕ। ਤਾਂ ਉਹ ਕੀ ਆ ਵੀ ਉਹ ਗਲ ਦੇ ਨਾਲ ਚਿਪਕ ਕੇ ਬਹੁਤ ਜ਼ਿਆਦਾ ਤੇ ਛੇਤੀ ਕਵਰ ਕਰਦਾ। ਤਾਂ ਪੇਸ਼ੈਂਟ ਕੀ ਕਰਦੇ ਆ ਵੀ ਕਫ ਸਿਰਪ ਲੈ ਲਿਆ ਤੇ ਉਤੋਂ ਦੀ ਕੁਝ ਹੋਰ ਲੈ ਲੈਂਦੇ ਆ, ਤਾਂ ਉਹਦਾ ਕੀ ਆ ਵੀ ਰਿਜ਼ਲਟ ਬਹੁਤ ਘੱਟ ਜਾਂਦਾ। ਨੈਕਸਟ ਗੱਲ ਕਰਾਂਗੇ ਵੀ ਜੇ ਕਫ ਗਿੱਲੇ, ਜੇ ਮੰਨ ਲਓ ਸੁੱਕੀ ਖੰਘ ਹੈਗੀ ਆ, ਜਿਹੜੀ ਸੁੱਕੀ ਖੰਘ ਆ ਉਹਦੇ ਵਿੱਚ ਕਈ ਵਾਰੀ ਪੇਟ, ਮੈਂ ਕਿਹਾ ਸੀ ਵੀ ਇਹਦੀ ਪੇਟ ਤੋਂ ਖੰਘ ਹੋ ਜਾਂਦੀ ਆ। ਉਹਦੇ ਵਿੱਚ ਕੀ ਹੁੰਦਾ, ਪੇਟ ਦੀ ਗਰਮੀ ਬਹੁਤ ਵਧੀ ਹੁੰਦੀ ਆ ਤੇ ਉਹਦੇ ਕਾਰਨ ਆਪਾਂ ਨੂੰ ਖੰਘ ਹੋ ਜਾਂਦੀ ਹੈ। ਖਾਣੇ ਤੋਂ ਬਾਅਦ ਦੇ ਵਿੱਚ ਆਪਾਂ ਕਫ ਸਿਰਪ ਦੀ ਵਰਤੋਂ ਤਾਂ ਕਰਨੀ ਹੈ ਤੇ ਪਰ ਖਾਲੀ ਪੇਟ ਆਪਾਂ ਅਮਲ ਪੈਕ ਦੀ ਵਰਤੋਂ ਕਰ ਸਕਦੇ ਹਾਂ। ਠੀਕ ਹੈ, ਉਹਦੇ ਨਾਲ ਆਪਾਂ ਦੀ ਖੰਘ ਬਹੁਤ ਛੇਤੀ ਠੀਕ ਹੋਊ। ਦੂਸਰਾ, ਜੇ ਗਿੱਲੀ ਖੰਘ ਹੈ, ਬਲਗਮ ਬਹੁਤ ਜ਼ਿਆਦਾ ਆ, ਤਾਂ ਇਹਦੇ ਤੁਸੀਂ ਵਿੱਚ ਸੀਤੋਪਲਾਦੀ ਚੂਰਨ ਦੀ ਵੀ ਵਰਤੋਂ ਕਰ ਸਕਦੇ ਆ, ਜਾਂ ਤੁਸੀਂ ਸੀਤੋਪਲਾਦੀ ਚੂਰਨ ਐਕਸਟਰਾ ਸ਼ਹਿਦ ਨਾਲ ਮਿਲਾ ਕੇ ਵੀ ਦੇ ਸਕਦੇ ਆ, ਜਾਂ ਸੀਤੋਪਲਾਦੀ ਚੂਰਨ ਤੁਸੀਂ ਕਫ ਸਿਰਪ ਦੇ ਨਾਲ ਹੀ ਮਿਕਸ ਕਰਕੇ ਦੇ ਸਕਦੇ ਆ, ਜਿਹਦੇ ਨਾਲ ਤੁਹਾਨੂੰ ਬਹੁਤ ਸੋਹਣਾ ਰਿਜ਼ਲਟ ਮਿਲੂਗਾ। ਨੈਕਸਟ ਵੀਡੀਓ ਸੀਤੋਪਲਾਦੀ ਚੂਰਨ ਤੇ ਵੀ ਨੈਕਸਟ ਵੀਡੀਓ ਪਾਉਣੇ ਆ, ਅੱਜ ਹੀ ਪਾ ਦਾਂਗੇ। ਉਹਦੇ ਵਿੱਚ ਸੀਤੋਪਲਾਦੀ ਚੂਰਨ ਨੂੰ ਤੁਸੀਂ ਕਿਵੇਂ ਵਰਤੋਂ ਕਰਨਾ, ਉਹ ਤੁਹਾਡੀ ਖੰਘ ਹਟਾਉਣ ਦੇ ਵਿੱਚ ਬਹੁਤ ਜ਼ਿਆਦਾ ਸਹਾਈ ਹੋਊਗਾ। ਉਹ ਵੀਡੀਓ ਤੁਹਾਨੂੰ ਬਹੁਤ ਜਾਣਕਾਰੀ ਮਿਲੂਗੀ। ਹਾਂਜੀ, ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ 75 ਰੁਪੀਜ਼ ਦੇ ਵਿੱਚ ਇਹ ਆਉਂਦਾ ਤੇ 100 ml ਦੇ ਵਿੱਚ ਇਹਦੀ ਪੈਕਿੰਗ ਹੈਗੀ ਹੈ। ਇਹ ਇਨਗਰੀਡੀਐਂਟ ਕੰਟੇਨ ਮੈਂ ਦੱਸ ਹੀ ਦਿੱਤਾ ਤੁਹਾਨੂੰ। ਤੇ ਕਿਸੇ ਵੀ ਡਾਕਟਰ ਕੋਲੇ, ਜੇ ਕਿਸੇ ਵੀ ਡਾਕਟਰ ਨੂੰ ਜ਼ਰੂਰਤ ਆ ਤਾਂ ਉਹ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ। ਸਾਡੇ ਨੰਬਰ ਦਿੱਤੇ ਹੋਏ ਆ। ਤਾਂ ਜੇ ਕਿਸੇ ਡਾਕਟਰ ਕੋਲ ਸਾਡੀ ਸਪਲਾਈ ਨਹੀਂ ਆਉਂਦੀ ਤਾਂ ਅਸੀਂ ਉਹਨੂੰ ਕੋਰੀਅਰ ਕਰ ਸਕਦੇ ਹਾਂ। ਆਲ ਇਨ ਪੰਜਾਬ ਸਾਡੀ ਸਪਲਾਈ ਚੱਲ ਰਹੀ ਹੈ ਤੇ ਪੰਜਾਬ ਤੋਂ ਬਾਹਰ ਵੀ ਸਾਨੂੰ ਸੰਪਰਕ ਕਰ ਸਕਦੇ ਆ। ਸਾਰਿਆਂ ਦਾ ਬਹੁਤ ਸਾਰਾ ਧੰਨਵਾਦ। ਥੈਂਕ ਯੂ।